ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਅਸੀਂ ਆ ਸ਼੍ਰੀ ਪਾਉਂਟਾ ਸਾਹਿਬ। ਜਿਹੜੇ ਸਾਹਮਣੇ ਪਹਾੜ ਦੇਖ ਰਹੇ ਹੋ ਤੁਸੀਂ, ਇਹ ਉੱਤਰਾਖੰਡ ਦੇ ਵਿੱਚ ਪੈਂਦੇ ਨੇ। ਆਪਾਂ ਹਿਮਾਚਲ ਪ੍ਰਦੇਸ਼ 'ਚ ਖੜੇ ਹਾਂ। ਜਿਹੜਾ ਬ੍ਰਿਜ ਹੈਗਾ ਇਹ ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼ ਨੂੰ ਜਿਹੜਾ ਹੈਗਾ ਕਨੈਕਟ ਕਰਦਾ। ਆਹ ਬ੍ਰਿਜ ਤੁਸੀਂ ਜਿਹੜਾ ਦੇਖ ਰਹੇ ਹੋ ਇਹ ਹੈ ਕਿ ਬਾਰਡਰ 'ਤੇ ਆ, ਹਿਮਾਚਲ ਔਰ ਉੱਤਰਾਖੰਡ ਦਾ ਬਾਰਡਰ ਆ। ਅਤੇ ਬਸ ਆਈ ਕਦੇ ਅਸੀਂ ਹਿਮਾਚਲ ਯੂਪੀ ਹੁੰਦੇ ਹੋਏ ਹਰਿਆਣੇ 'ਚ ਐਂਟਰ ਕਰ ਜਾਣਾ। ਪੰਜ ਸਟੇਟਾਂ ਮੈਨੂੰ ਲੱਗਦਾ ਆਪਾਂ ਕਵਰ ਕਰ ਲੈਣੀਆਂ। ਪਹਿਲਾਂ ਆਪਾਂ ਹਿਮਾਚਲ ਗਏ, ਫਿਰ ਆਪਾਂ ਉੱਤਰਾਖੰਡ, ਹੁਣ ਫਿਰ ਹਿਮਾਚਲ। 4-5 ਘੰਟੇ ਦਾ ਸਫ਼ਰ ਹੈ ਸਾਡਾ ਅੱਜ, ਅਤੇ ਅਸੀਂ ਮਤਲਬ ਠੰਡੇ ਠੰਡੇ ਸਫ਼ਰ ਕੱਢਦੇ ਅਤੇ ਨਿਕਲੇ ਨਿਕਲੇ ਟਾਈਮ 7:45 ਹੋਣ ਵਾਲੇ ਆ। ਸਾਨੂੰ ਗੂਗਲ ਮੈਪ ਦਿਖਾ ਰਿਹਾ 4:45। ਹੁਣ ਤਾਂ ਵਾਪਸ ਚੱਲੇ ਹਾਂ ਜੀ ਘਰ। ਅੱਜ 5ਵਾਂ ਦਿਨ ਆ। ਸੋ ਇੱਥੋਂ ਇਹ ਸਿੱਧਾ ਰਸਤਾ ਜੀ ਅੰਬਾਲੇ ਨੂੰ ਜਾਂਦਾ। ਨਾਹਨ 42 ਕਿਲੋਮੀਟਰ ਆ, ਕਾਲਾ ਅੰਬ 53, ਚੰਡੀਗੜ੍ਹ 121, ਜਗਾਦਰੀ 62। ਲੁਧਿਆਣਾ 107 ਕਿਲੋਮੀਟਰ, ਇੱਥੋਂ ਅਸੀਂ ਅੰਬਾਲਾ ਪਹੁੰਚ ਚੁੱਕੇ ਹਾਂ। ਮਤਲਬ ਸ਼ਾਇਦ ਅਸੀਂ ਕ੍ਰੋਸ ਕਰ ਲਿਆ ਬਾਈਪਾਸ ਆ ਰਿਹਾ, ਤੇ ਹੁਣ ਸਾਡੇ ਬੰਦੇ ਮੱਛਰ ਗਏ। ਆਹ ਦੇਖੋ ਦੋਹੇ ਜਾਣੇ ਮੱਛਰ ਗਏ ਨਾ। ਲਓ ਜੀ ਪੰਜਾਬੀ ਚੁੱਲ੍ਹਾ ਮਿਲ ਗਿਆ ਹੁਣ ਸਾਨੂੰ। ਫਾਈਨਲੀ ਜੀ ਅਸੀਂ ਪਹੁੰਚ ਚੁੱਕੇ ਹਾਂ ਰਾਜਪੁਰੇ। ਰਾਜਪੁਰਾ ਇੱਥੋਂ 5-4 ਕਿਲੋਮੀਟਰ ਆ, ਅਤੇ ਸਾਨੂੰ 2 ਘੰਟੇ ਹੋ ਗਏ ਪਾਉਂਟਾ ਸਾਹਿਬ ਤੋਂ ਚੱਲੇ ਆ ਜੀ। 5 ਮਿੰਟ ਪਏ ਨੇ, ਅਤੇ ਅਸੀਂ ਦੇਖ ਲਓ ਵੀ 1 ਘੰਟਾ 55 ਮਿੰਟ ਦੇ ਵਿੱਚ 110 ਕਿਲੋਮੀਟਰ ਦੇ ਨੀਅਰ ਅਬਾਊਟ ਕਰਤਾ ਨੋਨ ਸਟੋਪ। ਅਤੇ ਇਮੈਜਿਨ ਕਰ ਲਓ ਅਸੀਂ ਵੀ ਕਿੰਨੀ ਕੁ ਸਪੀਡ 'ਤੇ ਆਏ ਹੋਵਾਂਗੇ। ਅਤੇ ਰਾਸਤਾ ਬਹੁਤ ਸੋਹਣਾ ਸੀ। ਲਓ ਵੀ ਸਮਾਧੀ ਲਾ ਲਈ ਮੁੰਡਿਆਂ ਨੇ, ਹੁਣ ਕਹਿੰਦੇ ਭੁੱਖ ਬਹੁਤ ਲੱਗੀ ਆ ਪੂਰੇ, ਹੁਣ ਕਹਿ ਜੋਸ਼ 'ਚ ਨੇ ਮੁੰਡਿਆਂ ਨੇ ਘਰੇ ਜਾਣਾ। ਬਾਈਕ 'ਤੇ 2 ਘੰਟੇ 36 ਮਿੰਟ 117 ਕਿਲੋਮੀਟਰ, ਤੇ ਅਸੀਂ ਇਹ ਸਫ਼ਰ ਕੱਢਿਆ 1 ਘੰਟੇ 55 ਮਿੰਟ 'ਚ ਮੋਟਰਸਾਈਕਲਾਂ 'ਤੇ ਬਿਨਾਂ ਰੁਕੇ। ਆਪਣੀ ਕਿੰਨੀ ਸਪੀਡ ਸੀ ਐਵਰੇਜ? 70-80। ਟ੍ਰਿਪ ਦਾ ਆਖਰੀ ਪੜਾਅ ਪੂਰਾ ਕਰੀਏ। ਅਲਵਿਦਾ ਕਹਿਣ ਦਾ ਸਮਾਂ ਆ ਗਿਆ। ਇਕੱਠਿਆਂ ਨੇ ਬਹੁਤ ਮਤਲਬ ਇੰਜੋਏ ਕੀਤਾ, ਕੁਛ ਕਿ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਜਿੱਥੇ ਅਸੀਂ ਮਤਲਬ ਨਾ ਸ਼ਾਇਦ ਦੁਬਾਰਾ ਜਾ ਸਕਦੇ ਹਾਂ ਅਤੇ ਨਾ ਪਹਿਲਾਂ ਕਦੇ ਗਏ ਸੀ। ਅਤੇ ਬਹੁਤ ਵਧੀਆ ਰਿਹਾ ਬਾਈ ਜੀ ਨਾਲ ਪਹਿਲੀ ਰਾਈਡ ਸੀਗੀ। ਬੜਾ ਸੋਹਣਾ ਐਕਸਪੀਰੀਅੰਸ ਹੋਇਆ ਵਾ, ਸੱਚ ਮੰਨੋ ਵੀ ਆਪਣੀ ਜ਼ਿੰਦਗੀ ਦਾ ਸਭ ਤੋਂ ਬੈਸਟ ਤਜਰਬਾ ਵਾ। ਵੀਡੀਓ ਜ਼ਰੂਰ ਦੇਖਿਓ, ਲਾਈਕ ਵੀ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ, ਕਿਉਂਕਿ ਮੈਂ ਤਾਂ ਕਰ ਲਿਆ ਵਾ, ਤੁਸੀਂ ਵੀ ਜ਼ਰੂਰ ਕਰਿਓ। ਧੰਨਵਾਦ। ਐਕਚੁਲੀ ਪ੍ਰੇਮ ਬਾਈ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਰਾਈਡਿੰਗ ਕਰੀ ਆ ਉਹਨੇ ਫਸਟ ਟਾਈਮ, ਅਤੇ ਉਹ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਹਦਾ। ਯਾਨੀ ਕਿ ਪਹਿਲੀ ਵਾਰ ਰਾਈਡ ਕੀਤੀ ਆ, ਹੁਣ ਕਹਿੰਦੇ ਬਸ ਹੁਣ ਕਰਨੀ ਕਰਨੀ। ਯਾਨੀ ਕਿ ਸਾਡੀਆਂ ਜਿਹੜਾ ਬੰਦਾ ਰਾਈਡ ਕਰਦੇ ਨਾ ਗੱਡੀ 'ਚ ਜਾਣਾ ਪਸੰਦ ਨਹੀਂ। ਹਾਂ, ਅਕਸਰ ਲੋਕ ਕਹਿ ਰਹੇ ਨਾ ਵੀ ਮੋਟਰਸਾਈਕਲ 'ਤੇ ਥੱਕ ਜਾਂਦੇ। ਆਹ ਬਾਈ ਨੂੰ ਪੁੱਛੋ, ਆਹ ਪਹਿਲੀ ਵਾਰ ਗਿਆ। ਹਾਂ, ਬਾਕੀ ਗੱਲ ਇਹ ਆ ਕਿ ਮੈਂ ਹਮੇਸ਼ਾ ਕਾਰ ਬਹੁਤ ਡਰਾਈਵ ਕਰਦਾ ਵਾਂ, 15-15 ਘੰਟੇ 20-20 ਘੰਟੇ ਲਗਾਤਾਰ ਡਰਾਈਵ ਕੀਤੀ ਆ। ਐਜ ਏ ਟੈਕਸੀ ਡਰਾਈਵਰ ਦੀ ਡਰਾਈਵ ਕੀਤੀ ਆ, ਉਹ ਵੀ ਆਪਣੀ ਫੈਮਿਲੀ ਨਾਲ ਵੀ। ਪਰ ਮੈਨੂੰ ਲੱਗਦਾ ਜੇ ਤੁਹਾਡੇ ਕੋਲ ਪੋਸੀਬਲ ਏਅਰ ਆ ਅਤੇ ਤੁਹਾਡੇ ਕੋਲ ਪੈਸ਼ਨ ਆ, ਮੇਰੀ ਨਾ ਤਾਂ ਪਿੱਠ ਦੁਖੀ ਆ ਨਾ ਮੈਂ ਕੋਈ ਐਕਸਰਸਾਈਜ਼ ਕੀਤੀ ਸੀ। ਤੁਹਾਨੂੰ ਤਿੰਨੇ ਇੱਕ ਬਹੁਤ ਅੱਛੀ ਵੀਡੀਓ ਲੈ ਕੇ ਨਵਾਂ ਸਟੇਸ਼ਨ ਲੈ ਕੇ ਤੁਹਾਡੇ ਕੋਲ।
ਚਲੋ ਯਾਰ ਹੁਣ ਤੁਹਾਨੂੰ ਨੈਕਸਟ ਟ੍ਰਿਪ 'ਚ ਮਿਲਾਂਗੇ, ਇਸ ਵੀਡੀਓ ਨੂੰ ਵੀ ਇੱਥੇ ਸਮਾਪਤ ਕਰਦੇ ਹਾਂ, ਹੁਣ ਘਰ ਨੂੰ ਚੱਲਦੇ ਹਾਂ। ਓਕੇ ਆਪਾਂ ਬਦਲਾਂਗੇ ਇਹਦਾ, ਮੇਰੀ ਜੈਕਟ 'ਤੇ ਅੱਖ ਆ ਗਈ ਇਹਦੀ, ਹੁਣ ਪਹਿਲੇ ਨੂੰ ਇਹ ਪਸੰਦ ਸੀ, ਲੈ ਕੇ ਦੋਨੋਂ ਇਹ ਆਇਆ, ਲੈ ਕੇ ਦੋਨੋਂ ਇਹ ਆਇਆ, ਪਹਿਲੇ ਨੂੰ ਆਹ ਪਸੰਦ ਸੀ, ਹੁਣ ਇਹਦੀ ਇਹ 'ਤੇ ਅੱਖ ਆ ਗਈ। ਚਲੋ ਕੋਈ ਨਹੀਂ ਫਿਰ, ਚਲੋ ਠੀਕ ਆ ਜੀ, ਓਕੇ ਬਾਏ ਬਾਏ, ਸਬਸਕ੍ਰਾਈਬ ਕਰੋ ਚੈਨਲ ਨੂੰ।